जी बेगम साहब जी सारे कमरे की जी साफ सफाई कर ली भी सुबह जी मेहमान आए हैं कमरे की जी सारी साफ सफाई कर लीए क्योंकि उधर तो जी ने फिर मिस्त्री लगे होंगे सारे जी ने इतने ही होंगे साफ सफाई दिन जी होनी कोई नहीं है सारी साफ सफाई करके हर चीज जी ने जोड़ते और जी गार्डन जी सारे पानी जी ला लिया हूं बूटे जी चमक रहे ने फुल भी जी बहुत ज्यादा जी खूबसूरत लग रहे हैं क्योंकि बदल सी काफी सारे सुबह टाइम इस करके मैं पानी नहीं लाया लेकिन हूँ जाना गार्डन कितना हरा भरा जान लग रहा पहले पानी कोई नहीं लगे उसे बूटे जो सारे मुरझाए खाए से लेकिन सारे खिल गए उधर चलाता हलीमा सादी ने या फातमा जी ने एयर कूलर चलाता अंदर गर्मी है ना काफ़ी सारी दूसरा पक्का उधर लाया हाँ जी और सुबह जो है साढ़े मेहमान भी जो आ रहे हैं ठीक हो गया और रोटी साल टेंशन कोई नहीं रोटियां जी ने शाम बनानी साल दोपहर टाइम बनाया से ही बड़ा जी बेगम साहब जो कपड़े जो ना धो ले हूँ जो धो रहे हैं हलीमा सादी का पींगा और जी बाई और काम जो खत्म की खड़े हैं सारा प्लस्तर जो उपरों भी हो गया और अगली साइड तो और अली जी नुक्कर जी सिर्फ रह गई है मस्जिद की अगली साइड से जो मैं जाना हाँ छोटी जी काकी जी ने बरात चाकी जी ला रही हाँ जी तो घर वापस आ गया और मैंने जो माखी आए छत्ते जो मिल गए और चाहिए तो किलो सी लेकिन जो मैनू मिले ने तकरीबन तीन एक पा किलो तो कुछ थोड़े बहुत जो घट ने और चलो ये टेंशन जी खत्म हुई इन लाख अंदर जो रख देने और एक दो चीज़ा जो और कट्ठिया करनी वो भी कर लीए बिस्मिल्लाहिर्रहमानिर्रहीम अस्सलाम वालेकुम दुआ करना मैं तमाम बैंड दिल जिसे मैंने खुश रहने बाद हमेशा से अल्हम्दुलिल्लाह मैं बिल्कुल ठीक ठाक हूँ और भाई और जो है काम खत्म की तो आखिरी जो है कला चलना जो फ्रंट वाला रह गया उनका जो है प्लस्तर अद्धा धो गया अद्धा रह गया और मैं चलिया नुमान में जो है ट्यूशन छड़न नुमान मैं घंटे बाद तेन लवन आ जाऊँगा ठीक है ओके चलो ठीक हो गया आप ही आ जाएगा रोड के ऊपर नहीं आना फिर ओके ठीक है डन और अमू कर ठीक हो गया कह रहा है कि मैं जो सबक सुना के जो आ जाऊंगा पक्की तो ऊपर नहीं आना ठीक है ना हाँ इतने इतने जो आना पक्की दूर रहना क्योंकि मैं ज़्यादातर जो आप छेन आना लैन आना क्योंकि रोड आना नाल नज़दीक और ट्रैफिक भी काफ़ी सारी होती है क्योंकि माशाल्लाह जो नुमान भी समझदार है कह रहा है कोई मसला नहीं मैं आप ही आ जाऊँगा चल ठीक है जाओ बाय बाय फिर कगे छोड़ के आवा चल ठीक है और नुमान इस बैग की जो जिप हो गई खराब और इतने जो साढ़े छह रह गए हाँ ठीक हो गया जाओ बाय बाय अच्छा ठीक है जाओ ठीक हो गया और जी नुमान भी जाए ट्यूशन जो छोड़ता हूँ चलने चल के घर भी जो काम वगैरह जो काफ़ी सारा जो पिया घर जो पहुँच गया मैं सोचा सी आज जो विंडो लाग जाएगी लेकिन भाई आपे तुरंत जो मना करता उन्हें क्या विंडो जो लावे सुबह अगर हूँ विंडो जो लाती ना फिर प्लस्तर जो जो छाप लाते ना सारा मतलब कि जाली अंदर जो चला जाए प्लस्तर जो सुबह जाना फ्रंट जो प्लस्तर किया उस टाइम जो जाली लावे कमरे का प्लस्तर जाना करना ना किचन का तो बाद करा जो छत पई तो इस करके भाई कह रहे जो अज बारी लाती ना सवेरे जो फ्रंट प्लस्तर करना तो अंदर जो सारी जाली खराब हो जाएगी सवेरे की दिहाड़ी तो जो काम पहले आन के फर्स्ट टाइम फ्रंट जो प्लस्तर कर लेंगे उस तो बाद जो फर्श ला देवेंगे और काम जो खत्म हो जाएगा और अज गर्मी भी बहुत ज्यादा आई उधर चलाता हलीमा सादी ने या फातमा जी ने एयर कूलर चलाता अंदर गर्मी है ना काफी सारी दूसरा पक्का उधर लाया हाँ जी हाँ जी और सुबह जो है साढ़े मेहमान भी जो आ रहे हैं ठीक हो गया और रोटी साल टेंशन कोई नहीं रोटियां जो शाम बनानियां साल दोपहर टाइम बनाया से ही बड़ा क्यों हलीमा सादी है आजा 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 उरे आजा
ਉਹ ਬਾਈ ਨੂੰ ਦੇਖਣ ਜਾ ਰਹੀ ਉਹ ਚਲਾ ਗਿਆ ਟਿਊਸ਼ਨ ਆ ਜਾ ਔਰ ਜੀ ਬਾਈ ਹੋਰੀ ਕੰਮ ਜਿਹੜਾ ਨਾ ਖਤਮ ਕੀਤੀ ਖੜੇ ਨੇ ਸਾਰਾ ਪਲਸਤਰ ਜਿਹੜਾ ਨਾ ਉੱਪਰੋਂ ਵੀ ਹੋ ਗਿਆ ਔਰ ਇਧਰਲੀ ਸਾਈਡ ਤੋਂ ਔਰ ਇਹ ਵਾਲੀ ਜਿਹੜੀ ਨੁੱਕਰ ਜਿਹੜੀ ਸਿਰਫ ਰਹਿ ਗਈ ਆ ਜੀ ਬੇਗਮ ਸਾਹਿਬਾਨ ਜਿਹੜੇ ਨਾ ਕੱਪੜੇ ਜਿਹੜੇ ਨਾ ਉਹ ਦੋ ਲੈ ਹੁਣ ਜਿਹੜੇ ਦੋ ਰਹੇ ਨੇ ਹਲੀਮਾ ਸਾਦੀਆ ਦਾ ਪੀਂਘਾ ਔਰ ਹਲੀਮਾ ਸਾਦੀਆ ਦਾ ਪੀਂਘਾ ਔਰ ਸਿਰਾਣੀਆਂ ਜਿਹੜੀ ਨਾ ਛੋਟੀਆਂ ਉਹ ਜਿਹੜੀ ਨਾ ਦੋ ਤੀਆਂ ਨੇ ਨਾ ਨਹੀਂ ਸਹੀ ਹੈ ਗੱਟਾ ਮਿੱਟੀ ਬਹੁਤ ਜ਼ਿਆਦਾ ਹਾਂ ਅਤੇ ਬੱਚਿਆਂ ਨੇ ਫਿਰ ਜਾਣਾ ਖਰਾਬ ਕਰਦੇ ਨਾਲੇ ਉਹ ਜੇ ਦੁੱਧ ਪੀਣ ਲੱਗਦਾ ਉੱਪਰ ਦੁੱਧ ਜਿਹੜਾ ਡੁੱਲ ਜਾਵੇ ਨਾ ਤਾਂ ਉਵੇਂ ਹੀ ਜਾਣਾ ਫਿਰ ਉਹ ਜੇ ਚੰਬੜ ਜਾਂਦਾ ਤਾਂ ਉੱਪਰ ਮਿੱਟੀ ਚੰਬੜ ਜਾਂਦੀ ਹਾਂ ਆ ਜਾਓ ਦੇਵਾਂ ਦੁੱਧ ਚਲੋ ਚਲੋ ਠੀਕ ਜੀ ਗਾਰਡਨ ਨੂੰ ਜਿਹੜਾ ਪਾਣੀ ਸ਼ਾਮ ਨੂੰ ਦੇਣਾ ਦੋ ਦਿਨ ਬਾਰਿਸ਼ ਜਿਹੜਾ ਇੰਤਜ਼ਾਰ ਕੀਤਾ ਬਾਰਿਸ਼ ਨਹੀਂ ਆਈ ਹੈ ਤਾਂ ਅੱਜ ਪਾਣੀ ਲਾਜ਼ਮੀ ਦੇਣਾ ਬੂਟਾ ਜਿਹੜਾ ਨਾ ਬਹੁਤ ਜ਼ਿਆਦਾ ਜਿਹੜਾ ਖੂਬਸੂਰਤ ਜਿਹੜਾ ਲੱਗ ਰਿਹਾ ਔਰ ਇਹਦੇ ਲਈ ਛੋਟੇ ਛੋਟੇ ਫੁੱਲ ਬਹੁਤ ਜ਼ਿਆਦਾ ਜਿਹੜਾ ਖਿੜਾਉਂਦਾ ਔਰ ਪਾਣੀ ਇਹਨਾਂ ਨੂੰ ਜਿਹੜਾ ਜ਼ਿਆਦਾ ਦੇਵਾਂਗੇ ਇਨਸ਼ਾਅੱਲਾ ਅੱਜ ਔਰ ਇਹਦੇ ਫੁੱਲ ਵੀ ਜਿਹੜੇ ਨਾ ਖਿੜੇ ਖੋਤੇ ਨੇ ਕਿਤਨੇ ਪਿਆਰੇ ਲੱਗ ਰਹੇ ਨੇ ਹਾਲੀ ਹੁਣ ਖਿੜ ਰਿਹਾ ਇਹ ਗਰਮੀ ਦੀ ਵਜ੍ਹਾ ਤੋਂ ਛੋਟੇ ਫੁੱਲ ਨੇ ਤਾਂ ਬਹੁਤ ਜ਼ਿਆਦਾ ਜਿਹੜੇ ਵੱਡੇ ਫੁੱਲ ਜਿਹੜੇ ਨੇ ਲੱਗਦੇ ਸੀ ਔਰ ਜੀ ਮੈਂ ਵੀ ਚੱਲਿਆ ਪਿੰਡ ਕਿਉਂਕਿ ਉੱਥੇ ਜਿਹੜੇ ਨਾ ਮਾਖੀ ਦੇ ਜਿਹੜੇ ਨਾ ਉਹ ਖਾਲੀ ਛੱਤੇ ਜੇ ਜਿਹੜੇ ਨੇ ਲੈਣੇ ਨੇ ਉਹਨਾਂ ਨੇ ਸੁਬਹ ਟਾਈਮ ਫਸਟ ਟਾਈਮ ਜਿਹੜੇ ਨੇ ਗਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਜਿਹੜਾ ਤੁਸੀਂ ਸੈਕਿੰਡ ਟਾਈਮ ਆਣ ਕੇ ਜਿਹੜਾ ਪਤਾ ਕਰਿਆ ਮਾਖੀ ਜਿਹੜਾ ਲਾਣਗੇ ਉਹ ਮਾਖੀ ਤਾਂ ਨਹੀਂ ਚਾਹੀਦਾ ਪਿਛਲੇ ਜਿਹੜੇ ਨਾ ਖਾਲੀ ਛੱਤੇ ਜਿਹੜੇ ਨਾ ਉਹ ਚਾਹੀਦੇ ਨੇ ਪਤਾ ਕਰਨੇ ਆ ਅਗਰ ਬਾਈ ਜਿਹੜਾ ਗਾਰੇ ਮਿਲ ਗਿਆ ਤਾਂ ਪਰੇਸ਼ਾਨੀ ਹੈ ਤਾਂ ਜੇ ਇੰਨਾ ਖਤਮ ਹੋਵੇਗੀ ਤਿੰਨ ਛਾਲਾ ਪਿੰਡ ਪਹੁੰਚ ਕੇ ਤੇ ਤੁਹਾਡੇ ਨਾਲ ਗੱਲ ਹੋਵੇਗੀ ਔਰ ਜੀ ਪਿੰਡ ਜਿਹੜਾ ਨਾ ਮੈਂ ਪਹੁੰਚ ਗਿਆ ਔਰ ਮੈਂ ਜਾਣਾ ਪਿੰਡ ਦੀ ਅਗਲੀ ਨੁੱਕਰ ਤੇ ਔਰ ਉੱਥੇ ਜਿਹੜਾ ਨਾ ਬਾਈ ਹੋਰਾਂ ਕੋਲ ਜਿਹੜਾ ਨਾ ਕਰਨਾ ਪਤਾ ਮਸਜਿਦ ਦੀ ਅਗਲੀ ਸਾਈਡ ਤੇ ਜਿਹੜਾ ਮੈਂ ਜਾਣਾ ਹਾਂ ਛੋਟੀ ਜੀ ਕਾਕੀ ਜਿਹੜੀ ਨੰਬਰ ਆ ਚੱਕਦੀ ਹਾਂਜੀ ਅਤੇ ਘਰ ਵਾਪਸ ਆ ਗਿਆ ਔਰ ਮੈਨੂੰ ਜਿਹੜਾ ਨਾ ਮੱਖੀ ਆ ਛੱਤੇ ਜਿਹੜੇ ਨਾ ਮਿਲ ਗਏ ਔਰ ਚਾਹੀਦੇ ਤਾਂ ਕਿਲੋ ਸੀ ਲੇਕਿਨ ਜਿਹੜੇ ਨਾ ਮੈਨੂੰ ਮਿਲੇ ਨੇ ਤਕਰੀਬਨ 3.25 ਕਿਲੋ ਤੋਂ ਕੁਛ ਥੋੜ੍ਹੇ ਬਹੁਤ ਜਿਹੜੇ ਨਾ ਗਾਟ ਨੇ ਔਰ ਚਲੋ ਇਹ ਟੈਨਸ਼ਨ ਜਿਹੜੀ ਨਾ ਖਤਮ ਹੋਈ ਇਹਨਾਂ ਜਿਹੜਾ ਲਾਕ ਅੰਦਰ ਜਿਹੜਾ ਰੱਖਦੇ ਨੇ ਔਰ ਇਸ ਦੋ ਚੀਜ਼ਾਂ ਜਿਹੜੀਆਂ ਹੋਰ ਇਕੱਠੀਆਂ ਕਰਨੀਆਂ ਉਹ ਵੀ ਕਰ ਲਈਏ ਜੀ ਮੈਂ ਚੱਲਿਆ ਹੁਣ ਪਾਣੀ ਭਰਾਉਣ ਘਰ ਦਾ ਜਿਹੜਾ ਪਾਣੀ ਪੀਣ ਵਾਲਾ ਜਿਹੜਾ ਹੋਇਆ ਤਾਂ ਖਤਮ ਔਰ ਨੁਮਾਨ ਵੀ ਜਿਹੜਾ ਟਿਊਸ਼ਨ 'ਚੋਂ ਆ ਗਿਆ ਨੁਮਾਨ ਜਿਹੜਾ ਨਾ ਮੇਰੇ ਨਾਲ ਚੱਲਿਆ ਅਤੇ ਇਨ ਸ਼ਾਅੱਲਾ ਚੱਲੇ ਹਾਂ ਚੱਲ ਕੇ ਜਿਹੜੇ ਮਸਤੇ ਵੀ ਪਾਣੀ ਬਰਾਕ ਲੈ ਆਉਂਦੇ ਹਾਂ ਔਰ ਜੀ ਪਾਣੀ ਦਾ ਜਿਹੜਾ ਨਾ ਪਤਾ ਕਰ ਰਹੇ ਹਾਂ ਪਾਣੀ ਜਿਹੜਾ ਕੋਈ ਨਹੀਂ ਮਿਲਿਆ ਅੱਧੇ ਘੰਟੇ ਤੱਕ ਜਿਹੜਾ ਨਾ ਪਲਾਂਟ ਚਲਾਉਣਾ ਫਿਰ ਆਣ ਕੇ ਜਿਹੜਾ ਨਾ ਭਰਾ ਲਿਆ ਚਲੋ ਅੱਧੇ ਘੰਟੇ ਬਾਅਦ ਜਿਹੜਾ ਪਾਣੀ ਭਰਾ ਲਵਾਂ ਕਿਉਂਕਿ ਸੁਬਹ ਜਿਹੜਾ ਕਹਿਣ ਤਾਂ ਪਾਣੀ ਦਾ ਜਿਹੜਾ ਨਾ ਬਾਰਿਆਂ ਦਾ ਲੇਕਿਨ ਜਿਹੜਾ ਗਰਮੀ ਬਹੁਤ ਜ਼ਿਆਦਾ ਸੀ ਉਹ ਫਿਰ ਮਿਸਤਰੀ ਵੀ ਜਿਹੜੇ ਲੱਗੇ ਹੋਏ ਸੀ ਪਾਣੀ ਜਿਹੜਾ ਨਾ ਖਤਮ ਹੋ ਗਿਆ ਔਰ ਹੁਣ ਜਿਹੜਾ ਮੈਂ ਗਾਰਡਨ ਜਿਹੜਾ ਪਾਣੀ ਲਾ ਲਈਏ ਔਰ ਇਹ ਇੱਕ ਫੁੱਲ ਜਿਹੜਾ ਮੁਰਝਾ ਗਿਆ ਬਾਕੀ ਕਿਤਨਾ ਪਿਆਰਾ ਮਾਸ਼ਾਅੱਲਾ ਜਿਹੜਾ ਬੂਟਾ ਲੱਗ ਰਿਹਾ ਔਰ ਅਗਾਂ ਹੀ ਜਿਹੜਾ ਨਾ ਇਹਨਾਂ ਦੀ ਕਲਮਾਂ ਮੈਂ ਲਾਵਾਂਗਾ ਔਰ ਪੀਲਾ ਫੁੱਲ ਜਿਹੜਾ ਨਾ ਬਹੁਤ ਜ਼ਿਆਦਾ ਪਿਆਰਾ ਔਰ ਇਨਸ਼ਾਅੱਲਾ ਗਾਰਡਨ ਜਿਹੜਾ ਪਾਣੀ ਲਾਉਂਦੇ ਹਾਂ ਸੁੱਕਿਆ ਪਿਆ ਗਾਰਡਨ ਸਾਰਾ ਹੀ ਲੈਟ ਤਾਂ ਜਿਹੜੀ ਨਾ ਫੁੱਲ ਕੋਈ ਨਹੀਂ ਆ ਨਲਕੇ ਤੋਂ ਬਾਹਰ ਕੇ ਜਿਹੜਾ ਸਾਰੇ ਗਾਰਡਨ ਜਿਹੜਾ ਨਾ ਪਾਣੀ ਦਿੰਦੇ ਹਾਂ ਔਰ ਜੀ ਮੈਂ ਵੀ ਹੁਣ ਗਾਰਡਨ ਨੂੰ ਜਿਹੜਾ ਨਾ ਪਾਣੀ ਮੈਂ ਕਿਹਾ ਦੇ ਲਈਏ ਕਿਉਂਕਿ ਬੂਟੇ ਜਿਹੜੇ ਨਾ ਅੱਜ ਬਿਲਕੁਲ ਜਿਹੜਾ ਮੁਰਝਾ ਗਏ ਪਾਣੀ ਦੀ ਵਜ੍ਹਾ ਤੋਂ ਕਿਉਂਕਿ ਆ ਗੰਬਲਿਆਂ 'ਚ ਪਾਣੀ ਕੋਈ ਨਹੀਂ ਪਾਇਆ ਔਰ ਖੱਡਿਆਂ 'ਚ ਪਾਣੀ ਨਹੀਂ ਪਾਇਆ ਕਿਉਂਕਿ ਬੱਦਲ ਸੀ ਸਵੇਰ ਟਾਈਮ ਦਾ ਕਾਫੀ ਸਾਰਾ ਮੈਂ ਕਿਹਾ ਸ਼ਾਇਦ ਜਿਹੜੀ ਨਾ ਅੱਜ ਬਾਰਿਸ਼ ਜਿਹੜੀ ਨਾ ਉਹ ਆਵੇਗੀ ਇਸ ਕਰਕੇ ਮੈਂ ਪਾਣੀ ਨਹੀਂ ਲਾਇਆ ਤਾਂ ਇਨਸ਼ਾਅੱਲਾ ਮੈਂ ਪਾਣੀ ਜਿਹੜਾ ਸਾਰੇ ਗਾਰਡਨ ਦੇ ਲਵਾਂ ਔਰ ਜੀ ਗਾਰਡਨ ਜਿਹੜੇ ਸਾਰੇ ਨੂੰ ਪਾਣੀ ਜਿਹੜੇ ਲਾ ਲਿਆ ਹੁਣ ਬੂਟੇ ਜਿਹੜੇ ਨਾ ਚਮਕ ਰਹੇ ਨੇ ਫੁੱਲ ਵੀ ਜਿਹੜੇ ਨਾ ਬਹੁਤ ਜ਼ਿਆਦਾ ਜਿਹੜੇ ਖੂਬਸੂਰਤ ਲੱਗ ਰਹੇ ਨੇ ਕਿਉਂਕਿ ਬੱਦਲ ਸੀ ਕਾਫੀ ਸਾਰਾ ਸੁਬਹ ਟਾਈਮ ਇਸ ਕਰਕੇ ਮੈਂ ਪਾਣੀ ਨਹੀਂ ਲਾਇਆ ਲੇਕਿਨ ਹੁਣ ਜਿਹੜਾ ਨਾ ਗਾਰਡਨ ਕਿਤਨਾ ਹਰਾ ਭਰਾ ਜਿਹੜਾ ਲੱਗ ਰਿਹਾ ਪਹਿਲੇ ਪਾਣੀ ਕੋਈ ਨਹੀਂ ਲੱਗਿਆ ਸੀ ਬੂਟੇ ਜਿਹੜੇ ਸਾਰੇ ਮੁਰਝਾਏ ਖਾਏ ਸੀ ਲੇਕਿਨ ਸਾਰੇ ਖਿਲ ਗਏ ਔਰ ਅੱਜ ਮੈਂ ਸਾਰਾ ਦਿਨ ਜਿਹੜਾ ਗਾਰਡਨ ਦੀ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਾਫੀ ਸਾਰ ਰਿਹਾ ਕਿਉਂਕਿ ਉਸ ਟਾਈਮ ਧੁੱਪ ਕਾਫੀ ਸਾਰੀ ਆਈ ਪਾਣੀ ਜਿਹੜੇ ਲਾ ਨਾ ਸਕਦੇ ਔਰ ਲਾਈਟ ਵੀ ਜਿਹੜੇ ਡੈਮ ਆਈ ਹੁਣ ਮੈਂ ਸੋਚਿਆ ਮੈਂ ਕਿਹਾ ਲਾਈਟ ਫੁੱਲ ਨਾ ਆਈ ਤਾਂ ਨਲਕੇ ਤੋਂ ਜਿਹੜੇ ਲਾ ਲਵਾਂ ਲੇਕਿਨ ਲਾਈਟ ਜਿਹੜੀ ਨਾ ਫੁੱਲ ਆ ਗਈ ਔਰ ਪੰਪ ਤੋਂ ਜਿਹੜੇ ਲਾ ਲਿਆ ਔਰ ਇਨਸ਼ਾਅੱਲਾ ਸਵੇਰੇ ਸਾਡਾ ਜਿਹੜਾ ਕਮਰੇ ਦਾ ਕੰਮ ਵੀ ਜਿਹੜਾ ਇਹ ਵੀ ਕੰਪਲੀਟ ਹੋ ਜਾਣਾ ਔਰ ਦੋ ਤਿੰਨ ਦਿਨ ਜਿਹੜੇ ਠਹਿਰ ਕੇ ਕਮਰਾ ਸੁੱਕ ਜਾਵੇਗਾ ਚਿੱਟਾ ਸੀਮਿੰਟ ਅੰਦਰ ਜਿਹੜੇ ਨਾ ਮਾਰ ਕੇ ਫਿਰ ਸਮਾਨ ਅਸੀਂ
तसल्ली ਨਾਲ ਜੀ ਸ਼ਿਫਟ ਕਰ ਲਵਾਂਗੇ ਜੀ ਬੇਗਮ ਸਾਹਿਬਾਨ ਜੀ ਨੇ ਸਾਰੇ ਕਮਰੇ ਦੀ ਜੀ ਨਾ ਸਾਫ ਸਫਾਈ ਕਰ ਲਈ ਵੀ ਸਵੇਰ ਜੇ ਮਹਿਮਾਨ ਆਣੇ ਨੇ ਕਮਰੇ ਦੀ ਜੀ ਸਾਰੀ ਸਾਫ ਸਫਾਈ ਕਰ ਲਈਏ ਕਿਉਂਕਿ ਉਧਰ ਤੇ ਜਾਂਦੀ ਨੇ ਫਿਰ ਮਿਸਤਰੀ ਲੱਗੇ ਹੁੰਦੇ ਨੇ ਸਾਰੇ ਜੇ ਇੱਥੇ ਹੀ ਹੁੰਦੇ ਸਾਫ ਸਫਾਈ ਦੀ ਨੇ ਜੀ ਹੋਣੀ ਕੋਈ ਨਹੀਂ ਹੈ ਸਾਰੀ ਸਾਫ ਸਫਾਈ ਕਰਕੇ ਹਰ ਚੀਜ਼ ਜੇ ਨਾ ਜੋੜ ਤੇ ठीक हो गया। हाँ जी और इंशाल्लाह साडा कमरा तैयार हो गया ना सीमेंट वाग गया छत रंग हो गई ते असी जेड़ा ना उधर जेड़ा ना मतलब क्या सारा समान जेड़ा शिफ्ट कर देना उधे और इत्थे सिर्फ सेफ अलमारी और बेड और सोफा सेट जेड़ा रखना ते जदों साडा किचन तैयार हो फिलहाल फ्रिज इत्थे ही पई रहेगी जदों साडा किचन तैयार हो गया ना फ्रिज असी किचन दे विच जेड़ा रखांगे ते इस करके हाले ते फ्रिज इत्थे होवे सिर्फ असी इत्थे चार चीज़ां ही रखनियां ने सेफ अलमारी बैड ते सोफा सैट और फ्रिज सही है ना इत्थे चार चीज़ां रखांगे और थले जी ना चटाई क्योंकि दोहरी त्रोहरी हुई हुई है वड्डी चटाई है थले जी सारे खिलार देवांगे ना इत्थे जी क्लीन जी थले आपो बिछा देवांगे हाँ और वेख ला हूँ सारी चीजा समेटिया ने हाले पहुंच के रख चलो ठीक है समेट दे सारी चीजा ताजा बैर ठीक है और जी बाकी आज दल विलाग भी जाना कर रहे हैं इतने खत्म क्योंकि मैं हूं कजन लगे तंदूर क्योंकि जेना मौसम जेना थोड़ा बहुत बदल जेना आ गया मैं रात उठी वन बेहतर होनी जेना तंदूर जेना काज दे भी और सवेरे जेना ला लवेंगे तो इंशाल्लाह अपना ढेर सारा ख्याल रखे जी दुआव याद रखे जी इन्होंने दुआव इजाजत अल्लाह हाफिज़।